कि कोई भी गलत गाने, शराबी गाने, हथियारी गाने लाइव शो थे या कहीं पे भी नहीं गा सकते। अगर गाएंगे तो डीसी एसएसपी जिम्मेदारी होंगे। और स्कूल कॉलेज के सामने आप हथियारी, शराबी, लच्चर पोस्टर नहीं चिपका सकते, नहीं चिपकाएंगे उनको पुलिस कार्रवाई हो सकती है। कंटेम्प्ट ऑफ कोर्ट मैं दर्ज कराऊंगा, मैं पेटिशनर हूं, मैं हूं भी, मेरा अधिकार है, मैं जाके कंटेम्प्ट ऑफ कोर्ट दर्ज कराऊंगा। मेरा एको एक मकसद है, पंजाबी लोगों की सोच न बदलने की लड़ है। ये चंगे इंसान ने, चंगे लोग ने पंजाबी यूथ कमाल देने, उन्होंने समझाने की लड़ है कि यहोजा गाने उन्होंने सभ्याचार को प्रफुल्लित नहीं करता। कि जेकर तुसी वार वार गंदे गाना चलाओगे टीवी ते, रेडवे ते, डीजे ते, लोगों की सोच भी इदा ही बन जाता है। लोगों की सोच ही ये सोचने लग जाते कि ये हथियारा चकना साडा हक है। तुहाडे सामने कहड़े इहो जे पंज सिंगर ने जिहड़े नशे वाल गाने गाउंदे ने जां माफ़ी भी मंग चुके ने, जिन्हां ने पहले नशियां दे गाने गाए बाद च माफ़ी मंगी है? सब तो पहला मैनू लगता है जिम्मेदार गुरदास मान साहब, जो शुरुआत तो होया उन्हां तो कर दी शराब, उन्होंने खुद नंगल दे विच माफ़ी मंगी कि इहो जिहा गाने गलती नाल गाया है। करण औजला होवे, एली मंगट होवे, सिद्धू मूसा मूसेवाला होवे, भावे मनकीरत औलख होवे, भावे कोई भी होवे, जेकर दुनिया के कितने जिथे भी बैठ के तुसी हथियारी, शराबी, लच्चर गाने गाओगे, ये कानून तहत मैं उन्होंने पीआर वीसा रद्द करने लिए उन्होंने एम्बेसी खत लिखा। हर थां ते बाबा नानक दी गाना वजना चाहिए इत्थे, क्योंकि पूरा दुनिया 505 दिन प्रकाश उत्सव मना रहे हैं, पर ये गायक क्यों नहीं गा सकते? बब्बू मान गलती नाल कुछ गाना गलत गाए ने, मैं कहा उन्होंने, वो दफ्तर भी गया सी, तुसी चौथा पैक ला के दे रहा बाह फड़ी गाया, माफ़ी मांगो पंजाबी मां। जिवें गुरदास मान साहब ने नंगल दे विच माफ़ी मंगिया, बब्बू मान भी माफ़ी मंगणगे। जे आपां गल करिए पंजाबी कल्चर नूं, जे आपां गल करिए गाणियां दी, गाणियां ने किद्दां पंजाबी कल्चर नूं ढाल आई आपां सब नूं पता ही है। हुण कुछ दिन पहला पंजाब एंड हरियाणा हाई कोर्ट वालों एक हुक्म भी जारी होए ने कि कोई भी व्यक्ति लाइव शो के दौरान ज वैसे भी अपना नशे उत्ते गाना रिकॉर्ड नहीं करा सकता, तो कोई भी हुण गायक हथियारों वाले गाने नहीं गा सकते। साढ़े नाल ने पंडित राव, जो कि काफ़ी समय तो पंजाबी माँ बोली नूं लैके उन्होंने उत्साहित कर रहे हैं कि आप इस चीज़ को किदां बैन करना है। पंडित राव ने आप पुछांगे सारे पहला कि जो पंजाब एंड हरियाणा हाई कोर्ट ने आदेश दिते ने, उदेश की ने, हुक्म की ने जो बैन कर दिता गया गायकों वालों? जी, मानयोग पंजाब हरियाणा हाई कोर्ट ने बहुत ही कमाल का ऐतिहासिक निर्णय करते हुए एक कुल पंद्रह निर्देश दिते ने, जिन्हां दे विच बहुत ही महत्वपूर्ण निर्देश ये है, बहुत ही ज़्यादा निर्देश महत्वपूर्ण है कि डायरेक्टर जनरल ऑफ पुलिस विल मेक श्योर दैट नो पर्सन, ये लिखा है जी, डायरेक्टर जनरल पुलिस इन द स्टेट ऑफ पंजाब, हरियाणा एंड यूनियन टेरिटरी चंडीगढ़ आर डायरेक्टेड टू एंश्योर दैट नो सॉन्ग्स आर प्लेड ग्लोरीफाइंग द लिकर, वाइन, ड्रग्स एंड वायलेंस इन एनी सॉन्ग आर इवन इन लाइव शोज। मतलब ये है कि पंजाब हरियाणा हाईकोर्ट ने डायरेक्टर जनरल पुलिस को पूछा है कि कोई भी गलत गाने, शराबी गाने, हथियारी गाने लाइव शो थे या कहीं पर भी नहीं गा सकते, अगर गाएंगे तो डीसी एसएसपी जिम्मेदारी होंगे। ये बहुत ही ऐतिहासिक है, क्योंकि डीसी एसएसपी ही ख्याल रखेंगे लोकल पद्धर पे, वो जिम्मेदार होंगे। इसका अलावा 21 साल से नीचे वालों को बंदूक वाला लाइसेंस नहीं मिलेगी, टोटल बैन कर दिया मान्य हरियाणा हाईकोर्ट ने, पंजाब हरियाणा हाईकोर्ट ने। इसको अलावा कि आप बंदूक लेके शादियों में नहीं जा सकते, पूरा टोटल बैन। उसका अलावा 12 साल से छोटे बच्चे फिल्म हॉल में गंदे फिल्म जाने का अलाउड नहीं होगा। और स्कूल कॉलेज के सामने आप हथियारी, शराबी, लच्चर पोस्टर नहीं चिपका सकते, नहीं चिपकाएंगे उनको पुलिस कार्रवाई हो सकती है। इसको अलावा नॉइज पोल्यूशन को लेके पंजाब हरियाणा हाईकोर्ट ने बहुत कमाल का निर्देश दिया है कि कोई भी मंदिर हो, मस्जिद हो, गुरुद्वार हो, वहाँ पर लाउड स्पीकर नहीं चलेगी, अगर चलेगी तो 10 dB का आवाज़ में ही चलेगी। अब इसका अंदर डीजे भी आते हैं, वो मनमर्जी आवाज़ नाल चलाते, वो नहीं चला सकते, अगर चलाएंगे तो वहाँ का एसएसपी डीसी उनको अरेस्ट कर सकते हैं। और ये लास्ट में एक ऑर्डर है कि
the district magistrate and senior superintendent of police and superintendent of police of each district will be personally responsible to ensure the compliance of the directions issued hereby with. ये पंजाब हरियाणा हाईकोर्ट का ऐतिहासिक ਤੁਸੀਂ ਉਹਨੇ ਕਿਹਾ ਵੀ ਹਰਿਆਣਾ ਇਹ ਤੁਸੀਂ ਦਿਖਾ ਦਿੱਤੀ ਸੀ ਜਾਂ ਤੁਸੀਂ ਅਸੀਂ ਰਿੱਟ ਪਾਈ ਸੀ ਬਿਲਕੁਲ ਲੱਚਰ ਸ਼ਰਾਬੀ ਹਥਿਆਰੀ ਗਾਣੇ 'ਤੇ ਨੱਤ ਪਾਉਣ ਲਈ 2016 ਦੇ ਵਿੱਚ ਕੁਲਵਿੰਦ ਕੌਰ ਦੀ ਮੌਤ ਹੋਇਆ ਸੀ ਬਠਿੰਡਾ ਦੇ ਨੇੜੇ ਮੌਰ ਮੰਡੀ ਦੇ ਵਿੱਚ ਉਸ ਤੋਂ ਬਾਅਦ ਮੈਂ ਇਹ ਅਰਜ਼ੀ ਦਾਖਿਲ ਕਰਨ ਤੋਂ ਬਾਅਦ 2 ਸਾਲ ਲਗਾਤਾਰ ਸੁਣਾਏ ਤੋਂ ਬਾਅਦ ਕਮਾਲ ਦਾ ਫੈਸਲਾ ਮਾਨਯੋਗ ਪੰਜਾਬ ਹਰਿਆਣਾ ਹਾਈਕੋਰਟ ਨੇ ਸੁਣਾਇਆ ਜਿਸ ਦੇ ਤਹਿਤ ਲੱਚਰ ਸ਼ਰਾਬੀ ਹਥਿਆਰੀ ਗਾਣਾ ਟੋਟਲ ਬੰਦ ਹੈ ਬੈਨ ਹੈ ਜੇ ਗਾਉਣਗੇ ਅਤੇ ਉਹਨਾਂ 'ਤੇ ਕੰਟੈਂਪਟ ਆਫ ਕੋਰਟ ਮੈਂ ਦਰਜ ਕਰਾਂਗਾ ਮੈਂ ਪਟੀਸ਼ਨਰ ਹਾਂ ਮੈਂ ਹੁਣ ਵੀ ਮੇਰਾ ਅਧਿਕਾਰ ਹੈ ਮੈਂ ਜਾ ਕੇ ਕੰਟੈਂਪਟ ਆਫ ਕੋਰਟ ਦਰਜ ਕਰਾਂਗਾ ਜੇ ਵਾਇਲੇਸ਼ਨ ਹੋ ਗਈ ਮਾਨਯੋਗ ਕੋਰਟ ਦੀ ਹੁਕਮ ਨੂੰ ਮਾਨਤਾ ਦੇਣ ਦੀ ਲੋੜ ਹੈ ਸਨਮਾਨ ਕਰਨ ਦੀ ਲੋੜ ਹੈ ਪੰਜਾਬੀ ਗਾਣੇ ਨੇ ਤੁਸੀਂ ਕਿਹਾ ਵੀ ਜਿਹੜੇ ਲੱਚਰ 'ਤੇ ਜਾਂ ਹਥਿਆਰ ਉੱਤੇ ਜਾਂ ਸ਼ਰਾਬ 'ਤੇ ਗਾਣਾ ਗਾਉਂਦੇ ਨੇ ਉਹ ਬੈਨ ਹੋਣੇ ਚਾਹੀਦੇ ਨੇ ਤੁਹਾਨੂੰ ਸਮੱਸਿਆ ਕੀ ਗਾਣਿਆਂ ਨਾਲ ਬਾਕੀ ਇਹ ਸੁਣਦਾ ਯੂਥ ਵੀ ਸੁਣਦਾ ਆਪਾਂ ਦੇਖਦੇ ਹਾਂ ਯੂਥ ਗਾਉਂਦਾ ਵੀ ਆ ਵਿਆਹ ਸ਼ਾਦੀ ਦੇ ਵੀ ਚੱਲਦੇ ਨੇ ਤੁਹਾਨੂੰ ਕੀ ਸਮੱਸਿਆ ਸਮੱਸਿਆ ਬਹੁਤ ਹੈ ਇਹ ਜੋ ਜਿਹੜੇ ਗਾਣੇ ਹੈ ਜੱਟ ਉਸ ਪਿੰਡ ਦੇ ਬਿਲੋਂਗ ਕਰਦਾ ਜਿੱਥੇ ਮਾਰ ਕੇ ਕਸੂਰ ਪੁੱਛਦਾ ਹੈ ਜੋ ਪੰਜਾਬੀ ਸੱਭਿਆਚਾਰ ਹੈ ਹੀ ਨਹੀਂ ਹੈ ਤੁਸੀਂ ਆਲਟਰਨੇਟਿਵ ਸੱਭਿਆਚਾਰ ਕ੍ਰੀਏਟ ਕਰਨ ਲਈ ਕੋਸ਼ਿਸ਼ ਕਰਦੇ ਹੋ ਗਾਣੇ ਦੇ ਵਿੱਚ ਜੋ ਗਲਤ ਪੇਸ਼ਕਾਰੀ ਹੈ ਪੰਜਾਬੀਅਤ ਦੀ ਜੱਟ ਉੱਥੇ ਫਾਇਰ ਕਰਦਾ ਜਿੱਥੇ ਪਾਬੰਦੀ ਹਥਿਆਰੇ ਦੀ ਚੱਕ ਦੇ ਰਿਵਾਲਵਰ ਕਬਜ਼ਾ ਕਰਨਾ ਹੈ ਇਹ ਪੰਜਾਬੀ ਸੱਭਿਆਚਾਰ ਨਹੀਂ ਹੈ ਪੰਜਾਬੀ ਸੱਭਿਆਚਾਰ ਤਾਂ ਇੱਕ ਪਰਮਾਤਮਾ ਦੇ ਨਾਦ ਨੱਚਣ ਵਾਲੀ ਇੱਕ ਪਰਮਾਤਮਾ ਦੇ ਧਿਆਨ ਵਿੱਚ ਰਹਿਣ ਵਾਲੀ ਇਹ ਸ਼ਾਂਤ ਪ੍ਰਿਯ ਲੋਕ ਇੱਥੇ ਰਹਿੰਦੇ ਨੇ ਇਹੋ ਜਿਹਾ ਗਾਣੇ ਗੈਰ ਕਾਨੂੰਨੀ ਨੇ ਇਸ ਲਈ ਮਾਨਯੋਗ ਕੋਰਟ ਦੇ ਵਿੱਚ ਮੈਂ ਗਿਆ ਸੀ ਕੋਰਟ ਨੇ ਕਿਹਾ ਇਹੋ ਜਿਹਾ ਗਾਣਾ ਬੰਦ ਹੋਵੇ ਤਾਂ ਬੰਦ ਹੋਣਗੇ ਆਪਾਂ ਯੂਥ ਦੀ ਗੱਲ ਕਰੀਏ ਪੰਜਾਬ ਦੇ ਯੂਥ ਦੀ ਉਹ ਗਾਣਾ ਸੁਣਦੇ ਨੇ ਉਹ ਗਾਣਾ ਪਸੰਦ ਕਰਦੇ ਨੇ ਉਹ ਇਸ ਗਾਣੇ 'ਤੇ ਨੱਚਦੇ ਵੀ ਨੇ ਫਿਰ ਤੁਸੀਂ ਉਹਨਾਂ ਨੂੰ ਕਿੱਦਾਂ ਇਹ ਸੰਭਾਲ ਪਾਓਗੇ ਤੁਸੀਂ ਕਿੱਦਾਂ ਮੈਸੇਜ ਦੇ ਪਾਓਗੇ ਉਹਨਾਂ ਨੂੰ ਵੀ ਮਾਨਯੋਗ ਕੋਰਟ ਹੈ ਕੋਰਟ ਦਾ ਕੰਮ ਹੈ ਲੋਕਾਂ ਨੂੰ ਯੂਥ ਨੂੰ ਕੰਟਰੋਲ ਕਰਨ ਦੀ ਕੋਰਟ ਨੇ ਕਿਹਾ ਕਿ 21 ਸਾਲ ਦੇ ਯੂਥ ਦੇ ਨਾਲ ਤੁਹਾਨੂੰ ਲੱਗਦਾ ਕਿ ਸਮਾਜ ਦੇ ਲੋਕਾਂ ਦੀ ਜਾਂ ਪਰਿਵਾਰ ਦੇ ਲੋਕਾਂ ਦੀ ਵੀ ਉਨੀ ਜ਼ਿੰਮੇਵਾਰੀ ਬਣਦੀ ਹੈ ਬਿਲਕੁਲ ਇਹ ਕੋਰਟ ਦੇ ਆਦੇਸ਼ ਸਿਰਫ DC SSP ਲਈ ਨਹੀਂ ਹੈ ਇਹ ਸਾਰੇ ਲਈ ਹੈ ਸਾਰੇ ਜ਼ਿੰਮੇਦਾਰੀ ਮਾਤਾ ਪਿਤਾ ਨਾਲ ਲਈ ਵੀ ਹੈ ਯੂਥ ਲਈ ਵੀ ਹੈ ਯੂਥ ਸੋਚ ਬਦਲਣ ਦੀ ਲੋੜ ਹੈ ਚੰਗੇ ਗਾਣੇ ਪੰਜਾਬੀਅਤ ਦੀ ਗਾਣੇ ਸੁਣੋ ਨੱਚੋ ਚੰਗੇ ਗਾਣੇ 'ਤੇ ਕੋਈ ਦਿੱਕਤ ਨਹੀਂ ਹੈ ਦੇਸ਼ ਭਗਤੀ ਦੀ ਗਾਣੇ 'ਤੇ ਨੱਚੋ ਬਾਬਾ ਨਾਨਕ ਦੀ ਗਾਣੇ 'ਤੇ ਨੱਚੋ ਪਰ ਤੁਸੀਂ ਗੈਰ ਕਾਨੂੰਨੀ ਪੰਜਾਬੀ ਔਰਤ ਦੀ ਬੇਇੱਜ਼ਤੀ ਵਾਲੀ ਗਾਣੇ 'ਤੇ ਨੱਚੋਗੇ ਕਾਨੂੰਨੀ ਕਾਰਵਾਈ ਹੋਊਗੀ ਲੋਕਾਂ ਦੀ ਸੋਚ ਨੂੰ ਯੂਥ ਦੀ ਸੋਚ ਨੂੰ ਬਦਲਣ ਲਈ ਮੈਂ ਸਿਰ 'ਤੇ ਰੱਖ ਕੇ ਘੁੰਮਦਾ ਹੈ ਮੇਰਾ ਇੱਕੋ ਇੱਕ ਮਕਸਦ ਹੈ ਪੰਜਾਬੀ ਲੋਕਾਂ ਦੀ ਸੋਚ ਨੂੰ ਬਦਲਣ ਦੀ ਲੋੜ ਇਹ ਚੰਗੇ ਇਨਸਾਨ ਨੇ ਚੰਗੇ ਲੋਕ ਨੇ ਪੰਜਾਬੀ ਯੂਥ ਕਮਾਲ ਦੇ ਨੇ ਉਹਨਾਂ ਨੂੰ ਸਮਝਾਉਣ ਦੀ ਲੋੜ ਹੈ ਕਿ ਇਹੋ ਜਿਹਾ ਗਾਣੇ ਉਹਨਾਂ ਦੀ ਸੱਭਿਆਚਾਰ ਨੂੰ ਪ੍ਰਫੁੱਲਿਤ ਨਹੀਂ ਕਰਦਾ ਤੁਹਾਡੇ ਹਿਸਾਬ ਨਾਲ ਨਸ਼ਾ ਜ਼ਿਆਦਾ ਪੰਜਾਬ 'ਚ ਤਾਂ ਆਉਂਦਾ ਕਿ ਜੇ ਗਾਣੇ ਆਪਾਂ ਦੇਖਦੇ ਹਾਂ ਵੀ ਲੱਚਰ ਗਾਣੇ ਜਾਂ ਨਸ਼ੇ ਹਥਿਆਰਾਂ 'ਤੇ ਗਾਣੇ ਚੱਲਦੇ ਨੇ ਤਾਂ ਪੰਜਾਬ ਵਿੱਚ ਜ਼ਿਆਦਾ ਆਪਾਂ ਕਹਿੰਦੇ ਗੈਂਗਸਟਰ ਵੀ ਇਸ ਵੱਲ ਵੱਧਦੇ ਨੇ ਇਹ ਕਾਰਨ ਮੰਨਦੇ ਹੋ ਕਿ ਜੇ ਸਰਕਾਰਾਂ ਨਾਕਾਮ ਨੇ ਇੱਥੇ ਨਹੀਂ ਬਹੁਤ ਸਾਰੇ ਫੈਕਟਰਸ ਨੇ ਕਾਰਨ ਬਹੁਤ ਨੇ ਪਰ ਇਹ ਗਾਣੇ ਵੀ ਕਾਰਨ ਨੇ ਕਾਰਨ ਇਹ ਹੈ ਕਿ ਜੇਕਰ ਤੁਸੀਂ ਵਾਰ-ਵਾਰ ਗੰਦੇ ਗਾਣਾ ਚਲਾਓਗੇ TV 'ਤੇ ਰੇਡੀਓ 'ਤੇ DJ 'ਤੇ ਲੋਕਾਂ ਦੀ ਸੋਚ ਵੀ ਇੱਦਾਂ ਹੀ ਬਣ ਜਾਂਦਾ ਹੈ ਲੋਕਾਂ ਦੀ ਸੋਚ ਹੀ ਇਹ ਸੋਚਣ ਲੱਗ ਜਾਂਦੇ ਕਿ ਇਹ ਹਥਿਆਰਾ ਚੱਕਣਾ ਸਾਡਾ ਹੱਕ ਹੈ ਜੋ ਗੈਰ ਕਾਨੂੰਨੀ ਹੈ ਹਥਿਆਰ ਨੂੰ ਤੁਸੀਂ ਗਲਤ ਵਰਤੋਂ ਨਹੀਂ ਕਰ ਸਕਦੇ ਇਸ ਲਈ ਮੈਨੂੰ ਲੱਗਦਾ ਹੈ ਇਹ ਕੋਰਟ ਪੁਲਿਸ ਲੋਕਾਂ ਦੀ ਸੋਚ ਨੂੰ ਬਦਲਾਏਗੀ ਕੋਰਟ ਦੀ ਹੁਕਮ ਮੈਨੂੰ ਲੱਗਦਾ ਹੈ ਬਹੁਤ ਕੁਝ ਤਬਦੀਲੀਆਂ ਲਾ ਸਕਦੀ ਤੁਹਾਡੇ ਹਿਸਾਬ ਨਾਲ ਕਿਹੜੇ ਇਹੋ ਜਿਹੇ 5 ਸਿੰਗਰ ਨੇ ਜਿਹੜੇ ਨਸ਼ੇ ਵੱਲ ਗਾਣੇ ਗਾਉਂਦੇ ਨੇ ਜਾਂ ਮਾਫੀ ਵੀ ਮੰਗ ਚੁੱਕੇ ਨੇ ਜਿਨ੍ਹਾਂ ਨੇ ਪਹਿਲੇ ਨਸ਼ਿਆਂ ਦੇ ਗਾਣੇ ਗਾਏ ਬਾਅਦ 'ਚ ਮਾਫੀ ਮੰਗੀ ਹੈ 5 ਇਹੋ ਜਿਹੇ ਕਿਹੜੇ ਸਿੰਗਰ ਨੇ ਪੰਜਾਬ ਦੇ ਜੀ ਉਹ ਸਿਰਫ ਨਸ਼ੇ ਵਾਲੇ ਨਹੀਂ ਹੈ ਹਥਿਆਰੀ ਲੱਚਰ ਗਾਣੇ ਵੀ ਉਨੇ ਸ਼ਾਮਿਲ ਨੇ ਉਹਦੇ ਵਿੱਚ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਹੈ ਜ਼ਿੰਮੇਦਾਰ ਗੁਰਦਾਸ ਮਾਨ ਸਾਹਿਬ ਜੋ ਸ਼ੁਰੂਆਤ ਤੋਂ ਹੋਇਆ ਉਹਨਾਂ ਤੋਂ ਘਰ ਦੀ ਸ਼ਰਾਬ ਉਹਨਾਂ ਨੇ ਖੁਦ ਨੰਗਲ ਦੇ ਵਿੱਚ ਮਾਫੀ ਮੰਗੀ ਕਿ ਇਹੋ ਜਿਹਾ ਗਾਣੇ ਗਲਤੀ ਨਾਲ ਗਾਇਆ ਹੈ ਉਸ ਤੋਂ ਇਲਾਵਾ ਪਰਮਜੀਤ ਸਿੰਘ ਪੰਮੀ ਬਾਈ ਪਟਿਆਲਾ ਤੋਂ ਉਹ ਗਲਤ ਗਾਣਾ ਬੰਦੂਕ ਦੀ ਗਾਣਾ ਗਾਇਆ ਸੀ ਉਹ ਮਾਫੀ ਮੰਗੇ ਨੇ ਲਿਖਿਤ ਰੂਪ ਵਿੱਚ ਸੁਨੰਦ ਸ਼ਰਮਾ ਬਹੁਤ ਹੀ ਕਮਾਲ ਦੀ ਪੰਜਾਬਣ ਸੱਚੀ ਪੰਜਾਬਣ ਉਹ ਲਿਖਿਤ ਰੂਪ ਵਿੱਚ ਮਾਫੀ ਮੰਗੀ ਕਿ ਉਹ ਇਹੋ ਜਿਹਾ ਆਵਾਜ਼ ਪ੍ਰਦੂਸ਼ਣ ਵਾਲੀ ਗਾਣੇ ਜਿਵੇਂ ਬੁਲਟ ਤਾਂ ਰੱਖਿਆ ਪਟਾਕਾ ਪਾਉਣੇ ਗਲਤ ਗਾਣੇ ਉਹ ਗਲਤ ਲਿਖਿਤ ਰੂਪ ਵਿੱਚ ਦਿੱਤੀ ਹੈ ਇਸ ਤੋਂ ਇਲਾਵਾ ਕੌਰ ਬੀ ਇਸ ਤੋਂ ਇਲਾਵਾ ਬਹੁਤ ਸਾਰੇ ਮੈਨੂੰ ਲੱਗਦਾ ਹੈ ਉਹ ਲੱਚਰ ਸ਼ਰਾਬੀ ਹਥਿਆਰੀ ਗਾਣੇ ਗਾਉਣ ਵਾਲੇ ਲਿਖਿਤ ਰੂਪ ਵਿੱਚ ਦਿੱਤੇ ਨੇ ਕੁਝ ਲੋਕ ਗਲਤੀ ਮਹਿਸੂਸ ਕਰ ਦਿੱਤੇ ਨੇ ਉਹਨਾਂ ਦੇ
ਮਾਤਾ ਪਿਤਾ ਜੀ ਵੀ ਗਲਤ ਨੂੰ ਮਹਿਸੂਸ ਕਰ ਰਹੇ ਨੇ, ਜਿਵੇਂ ਸਿੱਧੂ ਮੂਸੇਵਾਲੇ ਦੀ ਮਾਂ ਚਰਨਜੀਤ ਕੌਰ ਜੀ ਕਮਾਲ ਦੇ ਸਰਪੰਚ ਨੇ, ਉਹ ਖੁਦ ਲਿਖਿਤ ਰੂਪ ਵਿੱਚ ਮੈਨੂੰ ਦਿੱਤੇ ਨੇ ਆਪਣਾ ਉਹਨਾਂ ਬੇਟਾ ਗਲਤ ਨਹੀਂ ਗਾਊਗਾ। ਪਰ ਉਹਨਾਂ ਦਾ ਬੇਟਾ ਕੈਨੇਡਾ ਗਿਆ ਸੀ ਗਾਣੇ ਗਾਉਣ ਵਾਸਤੇ, ਫਿਰ ਉਹਨਾਂ ਨੇ ਬੈਨ ਕਿਉਂ ਕੀਤਾ? ਜੇ ਉਹਨਾਂ ਨੇ ਕਿਹਾ ਸੀ ਵੀ ਉਹ ਗਾਣੇ ਨਹੀਂ ਗਾਊਗਾ, ਫਿਰ ਉਹਨਾਂ ਨੇ ਬੈਨ ਕਿਉਂ ਕੀਤਾ ਕੈਨੇਡਾ 'ਚ? ਕਿਉਂਕਿ ਇਤਿਹਾਸ ਨੂੰ ਤੁਸੀਂ ਇੱਕ ਦਿਨ ਨਹੀਂ ਮਿਟਾ ਸਕਦੇ ਨਾ। ਉਹਨਾਂ ਨੇ ਗਾਇਆ ਸੀ ਗਾਣਾ ਪਹਿਲੇ, ਉਹਨਾਂ ਦੇ ਇਤਿਹਾਸ ਹੈ ਕਿ ਉਹ ਬੰਦੂਕ ਉਹਨੂੰ ਉਤਸਾਹਿਤ ਕਰਨ ਵਾਲੇ ਗਾਣਾ ਬਹੁਤ ਗਾਏ ਨੇ। ਕੀ ਗਾਰੰਟੀ ਹੈ ਉਹ ਸਟੇਜ 'ਤੇ ਨਹੀਂ ਗਾਊਗਾ ਕਿ ਜੱਟ ਉਸ ਪਿੰਡ ਦੇ ਬਿਲੋਂਗ ਕਰਦੇ ਜਿੱਥੇ ਮਾਰ ਕੇ ਕਸੂਰ ਪੁੱਛਦਾ ਹੈ? ਇਸ ਲਈ ਕੈਨੇਡਾ ਪੁਲਿਸ ਨੇ ਉਹਨਾਂ ਨੂੰ ਰੋਕਿਆ, ਰੋਕ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਸੁਧਰੋ, ਇਹੋ ਜਿਹਾ ਗਾਣਾ ਨਹੀਂ ਗਾ ਸਕਦੇ। ਉਹਨੂੰ ਮੈਨੂੰ ਲੱਗਦਾ ਹੈ ਅੱਗੇ ਆਉਣ ਵਾਲੇ ਸਮੇਂ 'ਤੇ ਸਿੱਧੂ ਮੂਸੇਵਾਲਾ ਚੰਗੇ ਗਾਣਾ ਗਾਊਗਾ, ਉਹਨਾਂ ਦੇ ਮਾਣ ਹੀ। ਤੁਸੀਂ ਇਸ ਗੱਲ ਦੀ ਸ਼ੋਰਟੀ ਲੈਂਦੇ ਹੋ ਵੀ ਚੰਗੇ ਗਾਣੇ ਗਾਉਣਗੇ? ਜੇ ਚੰਗੇ ਗਾਣੇ ਨਹੀਂ ਗਾਉਣਗੇ ਫਿਰ? ਨਹੀਂ, ਉਹਨਾਂ ਦੇ ਮਾਂ ਚਰਨਜੀਤ ਕੌਰ ਨੇ ਮੈਨੂੰ ਲਿਖਿਤ ਰੂਪ ਵਿੱਚ ਦਿੱਤੇ ਨੇ, ਮਾਂ ਤਾਂ ਮਾਂ ਹੈ, ਮਾਂ ਨੂੰ ਮੈਂ ਇੱਜ਼ਤ ਕਰਦਾ ਹੈ। ਮਾਂ ਸਿਰਫ ਉਹ ਜੇ ਉਹਨਾਂ ਨੇ ਗਾਣਾ ਫਿਰ ਵੀ ਗਾਇਆ, ਫਿਰ ਤੁਸੀਂ ਕੀ ਕਾਰਵਾਈ ਕਰੋਗੇ? ਜੇ ਕਰਨਗੇ ਤਾਂ ਪੰਜਾਬ ਹਰਿਆਣਾ ਹਾਈਕੋਰਟ ਕਰੇਗੀ ਕੰਮ, ਜਾਂ ਭਾਵੇਂ ਉਹ ਅਮੈਰੀਕਾ ਜਾਂ ਕੈਨੇਡਾ ਵਿੱਚ ਰਹਿੰਦੇ ਨੇ, ਉਹਨਾਂ ਦੇ ਐਮਬੈਸੀ ਨੂੰ ਅਸੀਂ ਖਤ ਲਿਖਾਂਗੇ, ਉਹਨਾਂ ਨੂੰ ਉਹਨਾਂ 'ਤੇ ਕਾਰਵਾਈ ਹੋਏਗੀ। ਇਹ ਕਾਨੂੰਨ ਸਿਰਫ ਇਹਨਾਂ ਲੋਕਾਂ 'ਤੇ ਨਹੀਂ ਹੁੰਦੀ ਹੈ, ਹਿੰਦੁਸਤਾਨ ਦੇ ਬਾਹਰ ਜਿਹੜੇ ਬੈਠੇ ਨੇ NRA ਬਣ ਕੇ, ਉਹਨਾਂ 'ਤੇ ਵੀ ਲਾਗੂ ਹੋਏਗੀ। ਉਹਨਾਂ ਕਹਿੰਦੇ ਹੋ ਜਿਹੜੇ ਬਾਹਰ ਰੋਡ 'ਚ ਬੈਠੇ ਨੇ, ਜੇ ਉਹ ਵੀ ਕੋਈ ਇਹੋ ਜਿਹੇ ਗਾਣੇ ਗਾਉਣਗੇ, ਤੁਸੀਂ ਉਹਨਾਂ ਦੀ ਕਾਰਵਾਈ ਕਰੋਗੇ? ਸਭ ਪ੍ਰਸਿੱਧ ਕਰਨ ਔਜਲਾ ਹੋਵੇ, ਐਲੀ ਮੰਗਟ ਹੋਵੇ, ਸਿੱਧੂ ਮੂਸੇਵਾਲਾ ਹੋਵੇ, ਭਾਵੇਂ ਮਨਕੀਰਤ ਔਲਖ ਹੋਵੇ, ਭਾਵੇਂ ਕੋਈ ਵੀ ਹੋਵੇ, ਜੇਕਰ ਦੁਨੀਆਂ ਦੇ ਵਿੱਚ ਕਿੱਥੇ ਜਿੱਥੇ ਵੀ ਬੈਠ ਕੇ ਤੁਸੀਂ ਹਥਿਆਰੀ ਸ਼ਰਾਬੀ ਲੱਚਰ ਗਾਣੇ ਗਾਓਗੇ, ਉਹ ਵਿਸ਼ਵ ਸ਼ਾਂਤੀ ਲਈ ਖਤਰਾ ਹੈ, ਔਰਤ ਦੀ ਬੇਇੱਜ਼ਤੀ ਹੈ। ਇਹ ਕਾਨੂੰਨ ਤਹਿਤ ਮੈਂ ਉਹਨਾਂ ਦੇ PR ਵੀਸਾ ਰੱਦ ਕਰਨ ਲਈ ਉਹਨਾਂ ਦੀ ਐਮਬੈਸੀ ਨੂੰ ਖਤ ਲਿਖਾਂਗਾ। ਨਾ ਸਿਰਫ ਮੈਂ, ਮੇਰੇ ਨਾਲ ਬਹੁਤ ਨੇ, ਹਰ ਦੇਸ਼ ਦੇ ਵਿੱਚ ਲੋਕ ਜੁੜ ਰਹੇ ਨੇ। ਇਹ ਇਹਨਾਂ ਦੇ ਖਾਤਮਾ ਹੋ ਜਾਣਾ, ਇੱਕ ਹੀ ਇੱਕ ਰਾਸਤਾ ਬਚ ਗਿਆ, ਬਾਬਾ ਨਾਨਕ ਦੀ ਗਾਣਾ ਗਾਓ, ਪੰਜਾਬ ਪੰਜਾਬੀਅਤੀ ਦੀ ਗਾਣਾ ਗਾਓ, ਬੱਲੇ ਬੱਲੇ ਹੋ ਜਾਣਾ, ਸਨਮਾਨ ਮੈਂ ਹੀ ਕਰਾਂ। ਤੁਸੀਂ ਕਿੰਨਾ ਕੁ ਪੰਜਾਬੀ ਨੂੰ ਜਾਣਦੇ ਹੋ? ਤੁਸੀਂ ਬਾਬੇ ਨਾਨਕ ਜੀ ਦੀ ਹੁਣ ਗੱਲ ਕੀਤੀ, ਕਿੰਨਾ ਕੁ ਤੁਸੀਂ ਜਾਣਦੇ ਹੋ ਚੀਜ਼ਾਂ ਨੂੰ? ਬਹੁਤ ਨਰ ਨਸ਼ ਨਸ਼ ਵਿੱਚ ਹਰ ਥਾਂ 'ਤੇ ਬਾਬਾ ਨਾਨਕ ਦੀ ਗਾਣਾ ਵੱਜਣਾ ਚਾਹੀਦਾ ਇੱਥੇ, ਕਿਉਂਕਿ ਪੂਰਾ ਦੁਨੀਆ 505 ਦੇ ਪੰਜਵਾਂ ਦੇ ਉਹ ਦਿਨ ਪ੍ਰਕਾਸ਼ ਉਤਸਵ ਮਨਾ ਰਹੇ ਨੇ, ਪਰ ਇਹ ਗਾਇਕ ਕਿਉਂ ਨਹੀਂ ਗਾ ਸਕਦੇ? ਬਾਬਾ ਨਾਨਕ ਦੀ ਗਾਣਾ ਕਿਉਂ ਨਹੀਂ ਗਾ ਸਕਦੇ? 505 ਪ੍ਰਕਾਸ਼ ਉਤਸਵ 'ਤੇ ਇਹਨਾਂ ਨੂੰ ਗਾਣਾ ਗਾਉਣ ਦੀ ਲੋੜ ਹੈ? ਜੇ ਛੱਡ ਕੇ ਜੇ ਬੰਦੂਕ ਦੀ ਗਾਣਾ ਗਾਓਗੇ, ਪੰਜਾਬੀਅਤ ਦੀ ਉਤਸਤ ਨਹੀਂ ਕਰੋਗੇ, ਤੁਸੀਂ ਬਾਹਰ ਬੈਠ ਕੇ ਪੰਜਾਬੀ ਲੋਕਾਂ ਦੀ ਬੇਇੱਜ਼ਤੀ ਕਰੋਗੇ, ਅਤੇ ਜਿਹੜੀ ਗੁਰੂ ਰੰਧਾਵਾ ਉਹਨਾਂ ਨੂੰ ਪੰਚ ਵੀ ਲੱਗਿਆ ਸਟੇਜ 'ਤੇ, ਉਹਨਾਂ ਦੀ ਗਾਇਲ ਵੀ ਹੈ, ਲੋਕ ਕ੍ਰੋਧਿਤ ਹੋ ਰਹੇ ਨੇ। ਇਹ ਸਿੰਬਲ ਆਫ ਅਗਰੈਸਨੈਸ ਬਾਏ ਦਾ ਕਰਾਊਡ, ਇਹ ਵੈਰੀ ਡੇਂਜਰਸ। ਇਹ ਤਾਂ ਉਦਾਹਰਣ ਮੈਂ ਕਿਹਾ ਕਿ ਇਹੋ ਜਿਹਾ ਘਟਨਾ ਹੋ ਸਕਦੇ ਨੇ, ਲੋਕ ਕ੍ਰੋਧਿਤ ਹੋ ਸਕਦੇ ਨੇ। ਲੋਕਾਂ ਨੂੰ ਉਤਸ਼ਾਹਿਤ ਕਰਨ ਲਈ, ਲੋਕਾਂ ਨੂੰ ਸ਼ਾਂਤ ਕਰਨ ਲਈ ਬਾਬਾ ਨਾਨਕ ਦੀ ਗਾਣਾ ਗਾਓ। ਸ਼ਾਂਤੀ ਦੀ ਸੰਕੇਤ ਹੈ ਬਾਬਾ ਨਾਨਕ, ਵਿਸ਼ਵ ਸ਼ਾਂਤੀ ਦੀ ਸੰਕੇਤ ਹੈ ਬਾਬਾ ਨਾਨਕ। ਦੇਵ ਬਾਬਾ ਨਾਨਕ ਦੀ ਗਾਣਾ ਗਾਓਗੇ, ਅੰਤਰਰਾਸ਼ਟਰੀ ਰਾਜਮਤ 'ਤੇ ਤੁਹਾਨੂੰ ਸਨਮਾਨ ਹੋਏਗੀ ਹਰ ਥਾਂ 'ਤੇ, ਬੱਲੇ ਬੱਲੇ। ਤੁਹਾਨੂੰ ਨਹੀਂ ਲੱਗਦਾ ਤੁਸੀਂ ਜਿਵੇਂ ਬੀੜਾ ਚੁੱਕਿਆ ਹੋਇਆ ਵੀ ਸਿੰਗਰ ਗਾਣੇ ਨਾ ਗਾਣ, ਤੁਹਾਨੂੰ ਕਿਤੇ ਦੁਸ਼ਮਣੀ ਦਾ ਸਾਹਮਣਾ ਕਰਨਾ ਪੈ ਜਾਵੇ, ਜੇ ਧਮਕੀ ਆਵੇ? ਨਹੀਂ, ਜਾਂ ਕਦੇ ਧਮਕੀ ਆਈ ਹੋਵੇ? ਹੋ ਹੀ ਨਹੀਂ ਸਕਦਾ। ਜੇ ਤੁਸੀਂ ਬਾਬਾ ਨਾਨਕ ਦੀ ਰਾਹ 'ਤੇ ਚੱਲੋਗੇ, ਨਾ ਧਮਕੀ ਹੈ, ਨਾ ਡਰ ਹੈ, ਨਾ ਭੈ ਹੈ, ਇਹ ਨਿਰਭੈ ਹੈ, ਕਿਉਂਕਿ ਬਾਬਾ ਨਾਨਕ ਦੀ ਸੱਚਾਈ ਦੀ ਕਹਾਣੀ ਹੈ। ਉਸ ਰਾਹ 'ਤੇ ਚੱਲ ਕੇ ਤਾਂ ਦੇਖੋ ਤੁਸੀਂ ਕਿੰਨੀ ਸੁੰਦਰ, ਕਿੰਨੀ ਮਿਠਾਸ, ਕਿੰਨੀ ਪਿਆਰ। ਵੈਰੀ ਵੀ ਪਿਆਰ ਕਰਨ ਲੱਗ ਜਾਂਦੇ ਨੇ, ਮੈਨੂੰ ਬਹੁਤ ਪਿਆਰ ਕਰਦੇ ਨੇ ਬਹੁਤ ਸਾਰੇ। ਸਿੱਧੂ ਮੂਸੇਵਾਲੇ ਦੇ ਕੱਟਰ ਫੈਨ, ਬੱਬੂ ਮਾਨ ਦੇ ਕੱਟਰ ਫੈਨ, ਬਹੁਤ ਸਾਰੇ ਕੱਟਰ ਫੈਨ ਮੇਰੇ ਘਰ ਆ ਕੇ ਚਾਹ ਪੀ ਕੇ ਤੁਸੀਂ ਜਿਹੜੇ ਕੰਮ ਕਰਦੇ ਹੋ, ਇਹ ਸੋਚ ਵੀ ਨਹੀਂ ਸਕਦੇ। ਅਸੀਂ ਤੁਹਾਨੂੰ ਸਲਾਮ ਕਰਦੇ, ਤੁਹਾਡੇ ਨਾਲ ਹੈ, ਉਹ ਕਹਿੰਦੇ ਨੇ ਮੈਨੂੰ। ਕਹਿਣ ਦਾ ਭਾਵ ਹੈ, ਇਹ ਤਾਂ ਉਦਾਹਰਣ ਹੈ, ਬਹੁਤ ਲੋਕ ਜੁੜ ਰਹੇ ਨੇ। ਕਹਿਣ ਦਾ ਭਾਵ ਹੈ, ਤੁਸੀਂ ਬਾਬਾ ਨਾਨਕ ਦੀ ਰਾਹ 'ਤੇ ਚਲੋਗੇ, ਸੱਚਾਈ ਦੀ ਰਾਹ 'ਤੇ ਚਲੋਗੇ, ਪੂਰਾ ਦੁਨੀਆ ਤੁਹਾਡੇ ਨਾਲ ਚੁਰੇਗੀ। ਤੁਸੀਂ ਬੱਬੂ ਮਾਨ ਦੇ ਫੈਨ ਹੋ, ਤੁਸੀਂ ਬੱਬੂ ਮਾਨ ਦੀ ਗੱਲ ਕੀਤੀ ਹੈ? ਤੁਹਾਡਾ ਫੈਨ ਹਾਂ ਮੈਂ, ਬੱਬੂ ਮਾਨ ਦੇ ਫੈਨ ਹਾਂ, ਇਸ ਲਈ ਹਾਂ, ਇੱਕ ਬਾਬਾ ਨਾਨਕ ਸੀ ਜਿਹਨੇ ਤੁਰ ਕੇ ਹਾਂ ਦੁਨੀਆ, ਇਹੋ ਜਿਹਾ ਗਾਣਾ ਗਾਉਣ ਵਾਲੇ ਬੱਬੂ ਮਾਨਕ, ਬੱਬੂ ਮਾਨ ਗਲਤੀ ਨਾਲ ਕੁਝ ਗਾਣਾ ਗਲਤ ਗਾਏ ਨੇ, ਮੈਂ ਕਿਹਾ ਉਹਨਾਂ ਨੂੰ, ਉਹ ਦਫ਼ਤਰ ਵੀ ਗਿਆ ਸੀ, ਤੁਸੀਂ ਚੌਥਾ ਪੈਗ ਲਾ ਕੇ ਦੇਰੇ ਬਾਹ ਫੜੀ ਗਾਇਆ, ਮਾਫ਼ੀ ਮੰਗੋ ਪੰਜਾਬੀ ਮਾਂ। ਮੰਗੀ ਉਹਨਾਂ ਨੇ ਮਾਫ਼ੀ? ਮਾਫ਼ੀ ਨਹੀਂ ਮੰਗੀ, ਮੰਗਣਗੇ ਉਹ ਸਮਝਦਾਰ ਨੇ, ਇੱਕ ਦਿਨ ਦੇਖੋ ਤੁਸੀਂ ਮਾਫ਼ੀ ਮੰਗੇਗਾ, ਉਹ ਸਮਝਦਾਰ ਹੈ, ਉਹ ਪੰਜਾਬ ਦੀ ਖੁਸ਼ਬੂ ਉਸ 'ਤੇ ਮੈਨੂੰ ਮਹਿਸੂਸ ਹੁੰਦਾ ਹੈ। ਦੇਖੋ ਮੇਰਾ ਮਕਸਦ ਇੱਕ ਹੈ, ਬੱਬੂ ਮਾਨ 'ਤੇ ਲੱਗੇ ਹੋਏ ਦਾਗ, ਜਿਹੜੀ ਦਾਗ ਲੱਗੀ ਹੈ ਕਿ ਚੌਥਾ ਪੈਗ 'ਤੇ ਲਾ ਕੇ ਬਾਹ ਫੜੀ, ਚੱਕ ਦੇ ਰਿਵਾਲਡਰ ਕਬਜ਼ਾ, ਇਹ ਜਿਹੜੀ ਜਵਾਨੀ ਵਿੱਚ ਗਏ ਨੇ ਗਲਤੀ ਨਾਲ, ਮੈਂ ਕਿਹਾ ਕਿ ਬੱਬੂ ਮਾਨ ਸਾਹਿਬ ਤੁਸੀਂ ਮਾਫ਼ੀ ਮੰਗੋ ਤਾਂ ਕਿ ਤੁਹਾਡੇ 'ਤੇ ਲੱਗੇ ਹੋਏ ਦਾਗ ਧੁੱਲ ਜਾਵੇ। ਜੇਕਰ ਮੈਂ ਉਹਨਾਂ 'ਤੇ ਲੱਗੇ ਹੋਏ ਦਾਗ ਨੂੰ ਧੁੱਲਣ ਲਈ ਕੰਮ ਕਰਦਾ ਹੈ, ਹੋਇਆ ਕੌਣ ਫੈਨ? ਮੈਂ ਹੋਇਆ ਫੈਨ, ਸਭ ਤੋਂ ਵੱਡਾ ਫੈਨ ਮੈਂ। ਉਹਨਾਂ ਨੇ ਮਾਫ਼ੀ ਨਾ ਮੰਗੀ ਫਿਰ ਤੁਸੀਂ ਕਾਰਵਾਈ ਕਰੋਗੇ? ਮੈਂ ਮਾਫ਼ੀ ਤਾਂ ਇੱਕ ਦਿਨ ਜ਼ਰੂਰ ਮੰਗਣਗੇ। ਤੁਸੀਂ ਕਾਰਵਾਈ ਕਰੋਗੇ ਨਾ ਮੰਗੀ ਤਾਂ? ਨਹੀਂ, ਮੰਗੇ ਨਾ ਮੰਗੇ ਉਹ ਤਾਂ ਬਾਅਦ ਵਿੱਚ ਗੱਲ, ਜੇ ਨਹੀਂ ਮੰਗਣਗੇ ਤਾਂ ਘੱਟੋ ਘੱਟ ਉਹ ਗਾਣਾ ਤਾਂ ਸਟੇਜ 'ਤੇ ਨਹੀਂ ਗਾ ਰਹੇ ਨੇ।
ਇਹ ਉੱਥੇ ਚੰਡੀਗੜ੍ਹ ਦੇ ਇੱਕ ਪ੍ਰੋਗਰਾਮ ਵਿੱਚ ਆਏ ਸੀ, ਉਹ ਨਹੀਂ ਗਾਏ। ਪਟਿਆਲਾ ਯੂਨੀਵਰਸਿਟੀ ਗਏ ਸੀ, ਉਹ ਨਹੀਂ ਗਾਏ ਨੇ, ਗਲਤ ਨਹੀਂ ਗਾ ਰਹੇ ਨੇ, ਪਰ ਉਹ ਜਿਵੇਂ ਗੁਰਦਾਸ ਮਾਨ ਸਾਹਿਬ ਨੇ ਨੰਗਲ ਦੇ ਵਿੱਚ ਮਾਫ਼ੀ ਮੰਗਿਆ, ਬਾਬੂ ਮਾਨ ਵੀ ਮਾਫ਼ੀ ਮੰਗਣਗੇ। ਜੇ ਮੰਗਣਗੇ ਤਾਂ ਪੰਜਾਬੀਅਤ ਉਹਨਾਂ ਨੂੰ ਸਜ਼ਾ ਦੇਵੇਗੀ। ਮੈਂ ਕੌਣ ਹੋ ਸਕਦਾ, ਮੈਂ ਤਾਂ ਇੱਕ ਮੁਸਾਫਿਰ ਹਾਂ, ਮੈਂ ਤਾਂ ਕਰਨਾਟਕ ਚਲ ਜਾਣਾ ਤੁਰ ਕੇ, ਪਰ ਪੰਜਾਬ ਪੰਜਾਬੀਅਤ ਅਸਲੀਅਤ ਹੈ, ਇੱਥੇ ਰਹਿਣਾ। ਉਹ ਲੋਕ ਮਾਫ਼ੀ ਨਹੀਂ ਮੰਗਣਗੇ, ਮਾਫ਼ ਨਹੀਂ ਕਰਨਗੇ ਬੱਬੂ ਮਾਨ ਨੂੰ। ਚੰਗਾ ਇਹ ਹੋਏਗੀ ਤੁਸੀਂ ਪੰਜਾਬ ਪੰਜਾਬੀਅਤ ਤੋਂ ਮਾਫ਼ੀ ਮੰਗੋ। ਦੇਖੋ ਅਸੀਂ ਸਾਰੇ ਇਨਸਾਨ ਹੈ, ਇੱਕ ਦਿਨ ਮਰ ਜਾਣਾ ਮਿਟ ਜਾਣਾ, ਹਮੇਸ਼ਾ ਲਈ ਜਿਉਂਦਾ ਰਹਿੰਦੇ ਭਾਸ਼ਾ ਅਤੇ ਸੱਭਿਆਚਾਰ ਉਸਨੂੰ ਉੱਚੀ ਪੱਧਰ 'ਤੇ ਰੱਖਣ ਲਈ ਮਾਫ਼ੀ ਮੰਗਣ ਦੇ ਵਿੱਚ ਕੀ ਗਲਤੀ ਮਹਿਸੂਸ ਹੋਣਾ ਚਾਹੀਦਾ ਇਹਨਾਂ ਨੂੰ? ਮਾਫ਼ੀ ਮੰਗੋ, ਇਹ ਪੁੰਨ ਮਿਲੇਗੀ। ਇਹ ਸਨ ਸਾਡੇ ਨਾਲ ਪੰਡਿਤ ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਦੱਸਿਆ ਵੀ ਕਿਸ ਤਰੀਕੇ ਨਾਲ ਇਹ ਪੰਜਾਬੀ ਭਾਸ਼ਾ ਨੂੰ ਅੱਗੇ ਲੈ ਕੇ ਜਾ ਰਹੇ ਨੇ। ਜੇ ਹੁਣ ਵੀ ਆਉਂਦੇ ਵਾਲੇ ਸਮੇਂ ਦੇ ਵਿੱਚ ਕੋਈ ਪੰਜਾਬੀ ਗਾਇਕ ਲੱਚਰ ਗੀਤ ਜਾਂ ਸ਼ਰਾਬ ਨਸ਼ੇ ਉੱਤੇ ਕੋਈ ਵੀ ਗਾਉਣਗੇ ਤਾਂ ਇਹ ਉਹਨਾਂ ਦੇ ਖਿਲਾਫ਼ ਕੋਰਟ ਵਿੱਚ ਜਾਣਗੇ ਅਤੇ ਕਾਰਵਾਈ ਕਰਨਗੇ।